ਹੈਲੋ ਫਰੈਂਡਸ, ਗੁੱਡ ਮੋਰਨਿੰਗ, ਵੈਲਕਮ ਟੂ ਮਾਈ YouTube ਚੈਨਲ। ਹਾਂਜੀ, ਅੱਜ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ ਹੋਮ ਰੈਮੇਡੀ ਜੋ ਕਿ ਆਪਾਂ ਨੂੰ ਸਰਦੀ ਕਾਫੀ ਜਾਂ ਕੋਲਡ ਲਈ ਬਣਾਈ ਹੈ ਆਪਾਂ। ਅਤੇ ਚਲੋ ਆਪਾਂ ਕਰਦੇ ਤੁਹਾਡੇ ਨਾਲ ਸ਼ੇਅਰ। ਹਾਂਜੀ, ਹੁਣ ਆਪਾਂ ਲਵਾਂਗੇ ਇੱਕ ਬਰਤਨ, ਉਹਦੇ ਵਿੱਚ ਆਪਾਂ ਪਾਵਾਂਗੇ 1 ਗਲਾਸ ਪਾਣੀ ਅਤੇ ਇਸ ਕਾੜੇ ਨੂੰ ਆਪਾਂ ਜਿਹੜਾ ਸਿਮ ਗੈਸ 'ਤੇ ਬਣਾਵਾਂਗੇ। ਹਾਂਜੀ, ਸਭ ਤੋਂ ਪਹਿਲਾਂ ਆਪਾਂ ਇਹਦੇ ਵਿੱਚ ਪਾਵਾਂਗੇ ਇਲਾਇਚੀ ਪਾਵਾਂਗੇ ਆਪਾਂ ਇੱਕ। ਇਹਨੂੰ ਛਿੱਲ ਕੇ ਪਾ ਸਕਦੇ ਹਾਂ ਜਾਂ ਪੀਸ ਕੇ ਵੀ ਪਾ ਸਕਦੇ ਹਾਂ ਆਪਾਂ। ਜੇ ਆਪਾਂ ਜ਼ਿਆਦਾ ਜਣਿਆਂ ਲਈ ਬਣਾਉਣਾ ਤਾਂ ਆਪਾਂ ਜ਼ਿਆਦਾ ਚੀਜ਼ਾਂ ਪਾਵਾਂਗੇ। ਇਸ ਲਈ ਮੈਂ 1 ਪਰਸਨ ਲਈ ਬਣਾ ਰਹੀ ਹਾਂ ਤਾਂ ਮੈਂ 1 ਹੀ ਪਾਵਾਂਗੀ। 2 ਆਪਾਂ ਲੌਂਗ ਪਾਵਾਂਗੇ, ਲੌਂਗਾਂ ਨੂੰ ਆਪਾਂ ਪੀਸ ਵੀ ਸਕਦੇ ਹਾਂ। ਲੌਂਗ ਅਤੇ ਇਲਾਇਚੀ ਜਿਹੜੀ ਆਪਣੀ ਬਾਡੀ ਨੂੰ ਹੀਟ ਪੈਦਾ ਕਰਦੇ ਆ। ਇਸ ਤੋਂ ਬਾਅਦ ਪਾਵਾਂਗੇ ਆਪਾਂ ਮਲੱਠੀ ਨਾਲ ਆਪਣਾ ਜਿਹੜਾ ਗਲਾ ਖਰਾਬ ਹੁੰਦਾ, ਖਾਰਿਸ਼ ਹੁੰਦੀ ਹੈ, ਉਸ ਨੂੰ ਆਰਾਮ ਮਿਲਦਾ। ਇਸ ਤੋਂ ਬਾਅਦ ਪਾਵਾਂਗੇ ਆਪਾਂ ਕਾਲੀ ਮਿਰਚ ਆਪਾਂ 5 ਤੋਂ 7 ਪਾਵਾਂਗੇ। ਇਸ ਨੂੰ ਆਪਾਂ ਪੀਸ ਕੇ ਵੀ ਪਾ ਸਕਦੇ ਹਾਂ ਅਤੇ ਇਸ ਤਰ੍ਹਾਂ ਵੀ ਪਾ ਸਕਦੇ ਹਾਂ। ਇਸ ਤੋਂ ਬਾਅਦ ਪਾਵਾਂਗੇ ਆਪਾਂ ਅਜਵਾਇਨ ਹੁੰਦੀ ਹੈ ਗਰਮ, ਅਤੇ ਇਸ ਨਾਲ ਜਿਹੜੇ ਆਪਣਾ ਕਫ ਕੋਲਡ ਹੁੰਦਾ ਤਾਂ ਆਪਣੀ ਗਰਮੈਸ਼ ਪੈਦਾ ਹੁੰਦੀ ਹੈ ਬਾਡੀ ਵਿੱਚ, ਇਹਦੇ ਨਾਲ ਆਪਣਾ ਕਫ ਵਗੈਰਾ ਸਹੀ ਹੁੰਦਾ। ਉਸ ਤੋਂ ਬਾਅਦ ਪਾਵਾਂਗੇ ਆਪਾਂ ਸੌਂਫ ਹੈ ਜਿਹੜੀ ਮਿੱਠੀ ਹੁੰਦੀ ਹੈ ਅਤੇ ਗਲੇ ਦੀ ਖਾਰਿਸ਼ ਵਾਸਤੇ ਬਹੁਤ ਵਧੀਆ। ਇਸ ਤੋਂ ਬਾਅਦ ਪਾਵਾਂਗੇ ਆਪਾਂ ਤੁਲਸੀ ਦੇ ਪੱਤੇ, ਆਪਾਂ ਤਾਜ਼ੇ ਵੀ ਪਾ ਸਕਦੇ ਹਾਂ ਅਤੇ ਸੁੱਕੇ ਹੋਏ ਵੀ ਪਾ ਸਕਦੇ ਹਾਂ। ਇਸ ਤੋਂ ਬਾਅਦ ਪਾਵਾਂਗੇ ਆਪਾਂ ਅਦਰਕ ਨੂੰ ਆਪਾਂ ਕੱਦੂਕਸ ਕਰਕੇ ਵੀ ਪਾ ਸਕਦੇ ਹਾਂ ਅਤੇ ਬਰੀਕ ਕੱਟ ਕੇ ਵੀ ਪਾ ਸਕਦੇ ਹਾਂ। ਅਦਰਕ ਨਾਲ ਹੈ ਜਿਹੜੀ ਆਪਣਾ ਗਲਾ ਵਗੈਰਾ ਸਹੀ ਹੋ ਜਾਂਦਾ, ਇਹ ਆਪਣੀ ਬਾਡੀ ਨੂੰ ਗਰਮੈਸ਼ ਜਿਹੜਾ ਦਿੰਦਾ। ਉਸ ਤੋਂ ਬਾਅਦ ਪਾਵਾਂਗੇ ਆਪਾਂ ਗੁੜ ਆਪਾਂ ਵਾਈਟ ਵਾਲਾ ਪਾਵਾਂਗੇ। ਇਹ ਆਪਾਂ ਲਾਸਟ ਜੇ 'ਤੇ ਪਾਵਾਂਗੇ ਜਦੋਂ ਆਪਣਾ ਪਾਣੀ ਜਿਹੜਾ ਥੋੜ੍ਹਾ ਜਿਹਾ ਰਹਿ ਜਾਣਾ। ਤੁਸੀਂ ਦੇਖੋਗੇ ਪਾਣੀ ਆਪਣਾ ਹੁਣ ਕਾਫੀ ਉਬਲ ਚੁੱਕਿਆ ਅਤੇ ਜਿਹੜੇ ਆਪਾਂ ਹੋਮ ਰੈਮੇਡੀਜ਼ ਪਾਈਆਂ ਨੇ ਉਹਨਾਂ ਦਾ ਅਸਰ ਜਿਹੜਾ ਬਾਹਰ ਨਿਕਲ ਰਿਹਾ ਅਤੇ ਆਪਣਾ ਪਾਣੀ ਜਿਹੜਾ ਹਲਕਾ ਯੈਲੋ ਕਲਰ ਦਾ ਹੋ ਚੁੱਕਿਆ। ਆਪਾਂ ਇਸ ਵਿੱਚ ਹਲਦੀ ਵੀ ਪਾ ਸਕਦੇ ਹੋ, ਤੁਹਾਡੀ ਚੋਇਸ ਹੈ। ਹੁਣ ਤੁਸੀਂ ਦੇਖੋਗੇ ਆਪਣਾ ਪਾਣੀ ਜਿਹੜਾ ਥੋੜ੍ਹਾ ਜਿਹਾ ਰਹਿ ਗਿਆ ਅਤੇ ਆਪਾਂ ਹੁਣ ਇਹਦੇ ਵਿੱਚ ਪਾਵਾਂਗੇ ਗੁੜ। ਆਪਾਂ ਸ਼ਹਿਦ ਵੀ ਪਾ ਸਕਦੇ ਹਾਂ, ਉਹ ਤੁਹਾਡੀ ਚੋਇਸ ਹੈ। ਅਤੇ ਕਾਫੀ ਟਾਈਮ ਹੋ ਚੁੱਕਿਆ, 10 ਤੋਂ 12 ਮਿੰਟ, ਅਤੇ ਆਪਣਾ ਜਿਹੜਾ ਕਾੜਾ ਤਿਆਰ ਹੋ ਚੁੱਕਿਆ ਅਤੇ ਆਪਾਂ ਹੁਣ ਇਹਨੂੰ ਭੁੰਨ ਲਾਂਗੇ। ਆਪਾਂ ਜਿਸ ਤਰ੍ਹਾਂ ਚਾਹ ਪੀਂਦੇ ਹਾਂ ਉਸ ਤਰ੍ਹਾਂ ਪੀਣਾ ਅਤੇ ਬਸ ਇਸ ਨਾਲ ਆਪਾਂ ਨੂੰ ਇਹਨੂੰ 2-3 ਵਾਰੀ ਦਿਨ 'ਚ ਪੀਓ ਅਤੇ ਇਹਦੇ ਨਾਲ ਆਪਣਾ ਜਿਹੜਾ ਗਲਾ ਹੈ ਅਤੇ ਜ਼ੁਕਾਮ ਹੈ ਕਾਫੀ ਫਰਕ ਪੈ ਜਾਣਾ। ਇਹ ਮੈਨੇ ਖੁਦ ਵੀ ਅਜਮਾਇਆ ਅਤੇ ਮੈਨੂੰ ਬਹੁਤ ਫਰਕ ਪਿਆ ਆ, ਇਸ ਲਈ ਮੈਂ ਤੁਹਾਡੇ ਨਾਲ ਸ਼ੇਅਰ ਕੀਤਾ। ਅਤੇ ਆਪਾਂ ਅਗਲੀ ਵੀਡੀਓ ਲੈ ਕੇ ਮਿਲਦੇ ਹਾਂ ਤੁਹਾਨੂੰ। ਬਾਏ ਬਾਏ।